ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਨੂੰ ਠੀਕ ਕਰਨ ਦਾ ਨੁਸਖਾ ਦੱਸ ਰਿਹਾ। ਇਸ ਨੂੰ ਠੀਕ ਕਰਨ ਵਾਸਤੇ ਤੁਹਾਨੂੰ ਸਾਰੀ ਸਮੱਗਰੀ ਆਪਣੀ ਰਸੋਈ ਵਿੱਚੋਂ ਹੀ ਮਿਲ ਜਾਵੇਗੀ। ਤੁਹਾਨੂੰ ਇਸ ਨੂੰ ਠੀਕ ਕਰਨ ਵਾਸਤੇ ਕੀ ਚਾਹੀਦਾ ਹੈ ਨੋਟ ਕਰ ਲਵੋ। ਕਾਲਾ ਲੂਣ ਆਪਣਾ ਪੀਸਿਆ ਹੋਇਆ 5 ਗ੍ਰਾਮ, ਕਾਲੀਆਂ ਮਿਰਚਾਂ ਦਾ ਪਾਊਡਰ ਆਪਣਾ ਪੀਸਿਆ ਹੋਇਆ 5 ਗ੍ਰਾਮ, ਦੇਸੀ ਸ਼ਹਿਦ ਜਾਂ ਫਿਰ ਡਾਬਰ ਦਾ ਸ਼ਹਿਦ 5 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਰਾਤ ਨੂੰ ਖਾਣਾ ਖਾਣ ਤੋਂ ਅੱਧੇ ਪੌਣੇ ਘੰਟੇ ਬਾਅਦ ਖਾ ਕੇ ਸੋ ਜਾਣਾ ਹੈ। ਅਤੇ ਇਹ ਟ੍ਰਿਪਸ ਜ਼ਿਆਦਾ ਛੋਟੇ ਬੱਚਿਆਂ ਵਾਸਤੇ ਨਹੀਂ ਹੈ। ਧੰਨਵਾਦ। ਸਤਿ ਸ੍ਰੀ ਅਕਾਲ।